फॉर एग्जाम्पल अपन 5 एम्पीयर सिंगल फेज स्विच चाहिए है फिलिप्स कंपनी क्वांटिटी अपन चाहिए है 10। एक स्विच का प्राइस फॉर एग्जाम्पल ला लो तुम 20 रुपए है तो रेट अपना इतने होजूगा 200। तो रिमार्क्स कोई भी देने हो वेरवा देना हो प्राइस के बारे डेट के बारे या कुछ भी वह दुकानदार इतने लिख देता इतने जो भी अपन चाहिए होगा वह इतने डिस्क्रिप्शन वेरवा देता जाऊगा इतने क्वांटिटी वो दस दिती जाऊगी तो इतने वह प्राइस दस दिया जाऊगा इदा साढ़े को प्राइस लिस्ट आ सकती है। ये हूँ ये जो रेट है एम आर पी भी हो सकता है ये जो रेट है ज़्यादातर डिस्काउंट ये नहीं दिता जाता सो ये एम आर पी हो सकती है GST इनकलूड हो सकती है ये ट्रांसपोर्टेशन कॉस्ट भी जे अपनी दूरों कितों आना समान तो वह भी लग के रेट लग सकता वो डील फाइनल होने तो बाद बाकी सारा कुछ वो बारे दसया जाता ये होगी अपनी प्राइस लिस्ट। फिर ये बाद चो आ जाता अपने को नैट प्राइस नैट प्राइस का मतलब ये है कि जो आप किसी भी चीज दुकानदार तो कोई भी चीज़ खरीद जाने तो आप कोई भी चीज़ खरीद जाने तो आप एक तो प्राइस लिस्ट अपने को होंगी उस दुकानदार द्वारा पर जो आप डील डन करते हैं तो अपन फिर कोई भी जेड़ा डिस्काउंट मिलता वो पूरे मटीरियल ते मिलता फॉर एग्जाम्पल अपना सारा बिल बनता ₹5000 ठीक है तो मिनिमम डिस्काउंट जेड़ा जो भी होलसेलर का जिन्ना भी आप समान खरीदते हैं या मैं खुद भी जो समान खरीदा तो मिनिमम डिस्काउंट 10% तो होलसेलर तो मिल ही जाता सो जेड़ा अपना नैट प्राइस वो बनना वो अपना बनना 500 डिस्काउंट तो बाद सो अपना जेड़ा नैट प्राइस बनना वह 4500 रुपीज़ बनना 5000 अकॉर्डिंग टू प्राइस लिस्ट सिगा डिस्काउंट आ गया 10% फिर आ गया डिस्काउंट कैलकुलेट करन तो बाद वो आ गया 500 ता 500 माइनस करके अपनी जी नैट प्राइस निकल आई वह 4500। सो नैट प्राइस का मतलब यह है कि जो आप किसी कोई समान खरीदते हैं तो आफ्टर डिस्काउंट जोड़ा आपको प्राइस मिलता वह नैट प्राइस होंगे वो GST भी इनकलूड होंगी है ट्रांसपोर्टेशन भी इनकलूड होंगी सारा कुछ इनकलूड करके जोड़ा प्राइस निकलता आफ्टर डिस्काउंट GST या कोई भी टैक्सिज आ वो सारा कुछ इनकलूड करके ते ट्रांसपोर्टेशन कॉस्ट विच पा के जो भी प्राइस निकलता आफ्टर डिस्काउंट उन्होंने आप कह दें नैट प्राइस ठीक है। सो इहदा भी एक टेबल बनता ऑलमोस्ट प्राइस लिस्ट दे वांग ही हुंदा वा बस उहदे विच नैट प्राइस का कॉलम ऐड कर दिता जाता सीरियल नंबर डिस्क्रिप्शन ऑफ मटीरियल क्वांटिटी रेट डिस्काउंट नेट प्राइस रिमार्क्स डिस्क्रिप्शन ऑफ मटीरियल जिदा मैं समझाई दिता भी वेरवा क्वांटिटी 5 चाहिए 10 चाहिए 15 चाहिए जो भी रेट जो भी अकॉर्डिंग टू प्राइस लिस्ट होगा 5000 डिस्काउंट 10% ला लो नैट प्राइस हो गया 4500 ठीक है जी।
ਸੋ ਡਿਸਕ੍ਰਿਪਸ਼ਨ ਔਫ ਮਟੀਰੀਅਲ ਕੁਆਂਟਿਟੀ, ਉਸ ਕੁਆਂਟਿਟੀ ਦੇ ਅਕੋਰਡਿੰਗ ਜੇ ਆਪਣਾ ਰੁਪੀਸ 5000 ਰੇਟ ਆ ਤਾਂ ਡਿਸਕਾਊਂਟ 10% ਤਾਂ ਨੈੱਟ ਪ੍ਰਾਈਸ ਉਸ ਚੀਜ਼ ਦਾ ਹੋ ਗਿਆ 4500। ਸੋ ਇਸ ਤਰ੍ਹਾਂ ਆਪਾਂ ਮਾਰਕੀਟ ਸਰਵੇ ਕਰਦੇ ਹਾਂ। ਮਾਰਕੀਟ ਸਰਵੇ ਕਰਨ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਕਿਹੜੇ ਡੀਲਰ ਕੋਲ ਆਪਾਂ ਨੇ ਸਮਾਨ ਲੈਣਾ, ਕਿਹੜਾ ਬੈਸਟ ਰੇਟ 'ਤੇ ਸਾਨੂੰ ਸਮਾਨ ਪ੍ਰੋਵਾਈਡ ਕਰਦਾ। ਉਸ ਤੋਂ ਬਾਅਦ ਉਹਦੇ ਤੋਂ ਪ੍ਰਾਈਸ ਲਿਸਟ ਲਈ ਜਾਂਦੀ ਆ। ਪ੍ਰਾਈਸ ਲਿਸਟ ਲੈਣ ਤੋਂ ਬਾਅਦ ਉਹਦੇ ਨਾਲ ਨੈੱਟ ਪ੍ਰਾਈਸ ਤੈਅ ਕੀਤੀ ਜਾਂਦੀ ਹੈ। ਨੈੱਟ ਪ੍ਰਾਈਸ ਦੇ ਅਕੋਰਡਿੰਗਲੀ ਉਹਨੂੰ ਔਰਡਰ ਦਿੱਤਾ ਜਾਂਦਾ ਔਰ ਸਮਾਨ ਖਰੀਦਿਆ ਜਾਂਦਾ। ਨੈੱਟ ਪ੍ਰਾਈਸ ਤੈਅ ਕਰਨ ਤੋਂ ਬਾਅਦ ਕੁਛ ਟਰਮਸ ਐਂਡ ਕੰਡੀਸ਼ਨਸ ਉਸੇ ਫੋਰਮ ਦੇ ਵਿੱਚ, ਇਸ ਜਿਹੜਾ ਆਪਾਂ ਫੋਰਮ ਬਣਾਇਆ ਇਹਦੇ ਨੀਚੇ ਟਰਮਸ ਐਂਡ ਕੰਡੀਸ਼ਨਸ ਤੈਅ ਕੀਤੀਆਂ ਜਾਂਦੀਆਂ। ਨੰਬਰ 1 'ਤੇ ਦਿਸ ਪ੍ਰਾਈਸ ਇਜ ਵੈਲਿਡ ਟਿਲ ਡੇਟ, ਜਿਹੜੀ ਵੀ ਡੇਟ ਹੋਊਗੀ ਉਹ ਡੇਟ ਮੈਨਸ਼ਨ ਕੀਤੀ ਜਾਂਦੀ ਹੈ ਵੀ ਜੇ ਇਸ ਤਰੀਕ ਤੋਂ ਬਾਅਦ ਜਾਊਂਗੇ ਫਿਰ ਨਵੀਂ ਲਿਸਟ ਦੇ ਅਕੋਰਡਿੰਗਲੀ ਜੋ ਵੀ ਮਾਰਕੀਟ ਦਾ ਰੇਟ ਹੋਊਗਾ, ਜੋ ਵੀ ਡੀਲਰ ਦੇ ਕੋਲ ਸਮਾਨ ਦੀ ਲਿਸਟ ਆਈ ਹੋਊਗੀ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਰੇਟ ਲੱਗੇਗਾ। ਠੀਕ ਹੈ, GST ਔਰ ਅਦਰ ਟੈਕਸਿਸ, ਕੋਈ ਵੀ ਜਿਹੜੇ ਟੈਕਸਿਸ ਹੋਣਗੇ, ਟੈਕਸਿਸ ਆਰ ਇਨਕਲੂਡਿਡ ਠੀਕ ਹੈ, ਡਿਸਕਾਊਂਟ ਵਿਲ ਬੀ 10%। GST ਔਰ ਅਦਰ ਟੈਕਸਿਸ ਆਰ ਇਨਕਲੂਡਿਡ, ਜੇ ਨਹੀਂ ਇਨਕਲੂਡਿਡ ਹੋਣਗੇ ਆਰ ਨੋਟ ਇਨਕਲੂਡਿਡ ਲਿਖ ਦਿੱਤਾ ਜਾਊਗਾ ਫੋਰਮ ਦੇ ਥੱਲੇ, ਅਤੇ ਉਹ ਫਿਰ ਟੈਕਸਿਸ ਤੁਹਾਨੂੰ ਮੈਨਸ਼ਨ ਕਰ ਦਿੱਤੇ ਜਾਣਗੇ, ਫਿਰ ਉਹਦੇ ਹਿਸਾਬ ਨਾਲ ਨੈੱਟ ਪ੍ਰਾਈਸ ਉਹਦਾ ਬਦਲ ਜੂਗਾ। ਡਿਸਕਾਊਂਟ ਵਿਲ ਬੀ 10%, 20 ਹੋ ਸਕਦਾ, 15 ਹੋ ਸਕਦਾ, 20 ਹੋ ਸਕਦਾ, 25 ਹੋ ਸਕਦਾ। ਸੋ ਇਹਨਾਂ ਚੀਜ਼ਾਂ ਇਨਕਲੂਡਿਡ ਨੋਟ ਇਨਕਲੂਡਿਡ ਡਿਸਕਾਊਂਟ ਜਿੰਨਾ ਵੀ ਆ ਇਹਦੇ ਅਕੋਰਡਿੰਗਲੀ ਫਿਰ ਨੈੱਟ ਪ੍ਰਾਈਸ ਆਪਣੀ ਚੇਂਜ ਹੁੰਦੀ ਜਾਊਗੀ। ਟ੍ਰਾਂਸਪੋਰਟੇਸ਼ਨ ਕੋਸਟ ਇਜ਼ ਇਨਕਲੂਡਿਡ, ਵੀ ਜੇ ਮੰਨ ਲਓ ਮਤਲਬ ਆਪਾਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਆ, ਜੇ ਸਮਾਨ ਆਪਣਾ ਅੰਮ੍ਰਿਤਸਰ ਤੋਂ ਆ ਰਿਹਾ ਜਾਂ ਸਮਾਨ ਆਪਣਾ ਅਦਰ ਸਟੇਟ ਤੋਂ ਆ ਰਿਹਾ ਤਾਂ ਟ੍ਰਾਂਸਪੋਰਟੇਸ਼ਨ ਕੋਸਟ ਕਸਟਮਰ ਨੂੰ ਹੀ ਪੈਂਦੀ ਹੈ। ਸੋ ਜੇ ਇਜ਼ ਇਨਕਲੂਡਿਡ ਲਿਖਿਆ ਮਤਲਬ ਕਿ ਉਸ ਸ਼ੋਪਕੀਪਰ ਨੇ, ਉਸ ਹੋਲਸੇਲਰ ਨੇ ਇਨਕਲੂਡ ਕਰਕੇ ਹੀ ਤੁਹਾਨੂੰ ਜਿਹੜੀ ਪ੍ਰਾਈਸ ਲਿਸਟ ਹੈ ਉਹ ਦਿੱਤੀ ਹੈ। ਜੇ ਨੋਟ ਇਨਕਲੂਡਿਡ ਲਿਖਿਆ ਫਿਰ ਉਹ ਟ੍ਰਾਂਸਪੋਰਟੇਸ਼ਨ ਕੋਸਟ ਉਹਦੇ ਨਾਲ ਤੈਅ ਕਰ ਲਿੱਤੀ ਜਾਂਦੀ ਹੈ। ਉਹ ਆਪਣੇ 'ਤੇ ਡਿਪੈਂਡ ਹੈ ਕਿ ਅਸੀਂ ਉਹਨਾਂ ਕੋਲੋਂ ਟ੍ਰਾਂਸਪੋਰਟੇਸ਼ਨ ਲੈਣੀ ਹੈ ਜਾਂ ਨਹੀਂ ਲੈਣੀ। ਜੇ ਆਪਾਂ ਨਹੀਂ ਲੈਂਦੇ ਫਿਰ ਇਹ ਟਰਮਸ ਐਂਡ ਕੰਡੀਸ਼ਨਸ ਦੇ ਵਿੱਚੋਂ ਇਹ ਲਾਈਨ ਨਹੀਂ ਮੈਨਸ਼ਨ ਕੀਤੀ ਜਾਊਗੀ। ਜੇ ਆਪਾਂ ਟ੍ਰਾਂਸਪੋਰਟੇਸ਼ਨ ਕੋਸਟ ਉਹਨਾਂ ਤੋਂ ਲੈਂਦੇ ਹਾਂ ਫਿਰ ਉਹਨਾਂ ਦੇ ਚਾਰਜਿਸ ਦੇ ਅਕੋਰਡਿੰਗ ਪੇ ਕਰ ਦਿੱਤਾ ਜਾਊਗਾ, ਫਿਰ ਉਹਦਾ ਇਫੈਕਟ ਨੈੱਟ ਪ੍ਰਾਈਸ 'ਤੇ ਹੋਊਗਾ। ਜੇ ਟ੍ਰਾਂਸਪੋਰਟੇਸ਼ਨ ਕੋਸਟ ਇਨਕਲੂਡਿਡ ਹੈ ਉਹ ਤੁਹਾਨੂੰ ਪਹਿਲਾਂ ਹੀ ਮੈਨਸ਼ਨ ਕਰ ਦਿੱਤਾ ਜਾਊਗਾ ਵੀ ਇੰਨੀ ਟ੍ਰਾਂਸਪੋਰਟੇਸ਼ਨ ਕੋਸਟ ਹੈ, ਇੰਨੇ ਟੈਕਸਿਸ ਹੈ, ਇੰਨਾ ਡਿਸਕਾਊਂਟ ਹੈ। ਜੇ ਉਹ ਮਨਜ਼ੂਰ ਹੁੰਦਾ ਹੈ ਆਪਾਂ ਨੂੰ ਤਾਂ ਆਪਾਂ ਉਹਦੇ ਅਕੋਰਡਿੰਗਲੀ ਆਪਣਾ ਨੈੱਟ ਪ੍ਰਾਈਸ ਕੈਲਕੂਲੇਟ ਕਰ ਲੈਂਦੇ। ਜੇ ਆਪਾਂ ਨੂੰ ਕਿਉਂਕਿ GST ਔਰ ਟੈਕਸਿਸ ਤਾਂ ਲੱਗਦੇ ਹੀ ਹੈ, ਡਿਸਕਾਊਂਟ ਉਹਦੇ ਅਕੋਰਡਿੰਗਲੀ ਚੱਲਣਾ, ਸਿਰਫ ਇਹਦੇ ਵਿੱਚ ਆਪਾਂ ਇਹਨੂੰ ਐਕਸਕਲੂਡ ਜਾਂ ਇਨਕਲੂਡ ਕਰ ਸਕਦੇ ਹਾਂ। ਇਹ ਆਪਾਂ ਆਪ ਵੀ ਜਾ ਕੇ ਸਮਾਨ ਲਿਆ ਸਕਦੇ ਹਾਂ, ਇਹ ਆਪਾਂ ਡੀਲਰ ਨੂੰ ਵੀ ਕਹਿ ਸਕਦੇ ਹਾਂ ਵੀ ਤੁਸੀਂ ਹੀ ਭਿਜਵਾ ਦਿਓ ਅਤੇ ਆਪਾਂ ਪੇ ਕਰ ਦਾਂਗੇ, ਅਤੇ ਉਹਦੇ ਅਕੋਰਡਿੰਗਲੀ ਫਿਰ ਆਪਣਾ ਜਿਹੜਾ ਨੈੱਟ ਪ੍ਰਾਈਸ ਹੈ ਉਹ ਕੈਲਕੂਲੇਟ ਹੋ ਜਾਂਦਾ। ਸੋ ਇਹ ਸੀਗਾ ਆਪਣਾ ਪ੍ਰਾਈਸ ਲਿਸਟ ਐਂਡ ਨੈੱਟ ਪ੍ਰਾਈਸ। ਨੈਕਸਟ ਆ ਗਿਆ ਆਪਣਾ ਪ੍ਰੈਪਰੇਸ਼ਨ ਆਫ ਲਿਸਟ ਆਫ ਮਟੀਰੀਅਲ। ਕਿਤੇ ਵੀ ਆਪਾਂ ਕੋਈ ਵੀ ਸਮਾਨ ਲੈਣ ਜਾਂਦੇ ਹਾਂ ਤਾਂ ਆਪਾਂ ਪਹਿਲਾਂ ਤੈਅ ਕਰਦੇ ਹਾਂ, ਜਾਂ ਆਪਾਂ ਜਿਹੜਾ ਵੀ ਇਲੈਕਟ੍ਰੀਸ਼ੀਅਨ ਜਾਂ ਜਿਹੜਾ ਵੀ ਵਰਕਰ
ਆਪਾਂ ਬੁਲਾਉਂਦੇ ਹਾਂ ਕੰਮ ਕਰਨ ਦੇ ਲਈ, ਤਾਂ ਉਹਨੂੰ ਆਪਾਂ ਜਦੋਂ ਵੀ ਆਪਣੇ ਕੰਮ ਦਾ ਵੇਰਵਾ ਦਿੰਦੇ ਹਾਂ ਤਾਂ ਉਸ ਕੰਮ ਦੇ ਅਕੋਰਡਿੰਗਲੀ ਉਹ ਇਲੈਕਟ੍ਰੀਸ਼ੀਅਨ ਆਪਾਂ ਨੂੰ ਰਿਕੁਆਇਰਮੈਂਟ ਆਫ ਮਟੀਰੀਅਲ ਦੱਸ ਦਿੰਦਾ ਵਾ। ਸੋ ਲਿਸਟ ਆਫ ਮਟੀਰੀਅਲ ਬਣਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਲਿਸਟ ਆਫ ਮਟੀਰੀਅਲ ਨਹੀਂ ਬਣਾਵਾਂਗੇ ਤਾਂ ਫਿਰ ਆਪਾਂ ਦੁਕਾਨਾਂ ਦੇ ਗੇੜੇ ਹੀ ਮਾਰਦੇ ਰਹਾਂਗੇ ਵੀ ਕਦੀ ਕੁਛ ਰਹਿ ਗਿਆ ਅਤੇ ਕਦੀ ਕੁਛ ਭੁੱਲ ਗਿਆ। ਸੋ ਅਕੋਰਡਿੰਗਲੀ ਜਿੰਨੀ ਵੀ ਰਿਕੁਆਇਰਮੈਂਟ ਹੈ ਉਹਦੀ ਲਿਸਟ ਬਣਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਲਿਸਟ ਦੇ ਅਕੋਰਡਿੰਗਲੀ ਸਭ ਕੁਛ ਸੌਖਾ ਹੋ ਜਾਂਦਾ, ਆਪਾਂ ਲਿਸਟ ਹੀ ਦਿੰਦੇ ਹਾਂ ਜਾ ਕੇ, ਲਿਸਟ ਦੇ ਅਕੋਰਡਿੰਗਲੀ ਆਪਾਂ ਨੂੰ ਪ੍ਰਾਈਸ ਮਿਲ ਜਾਂਦਾ, ਲਿਸਟ ਦੇ ਅਕੋਰਡਿੰਗਲੀ ਆਪਣਾ ਮਟੀਰੀਅਲ ਆ ਜਾਂਦਾ, ਲਿਸਟ ਦੇ ਅਕੋਰਡਿੰਗਲੀ ਆਪਾਂ ਈਜ਼ੀਲੀ ਕੰਪੇਅਰ ਕਰ ਸਕਦੇ ਹਾਂ। ਸੋ ਲਿਸਟ ਬਣਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੋ ਉਹਦਾ ਵੀ ਟੇਬਲ ਇੱਦਾਂ ਹੀ ਬਣਦਾ। ਸੋ ਲਿਸਟ ਆਫ ਮਟੀਰੀਅਲ ਜਿਹਦੇ ਵਿੱਚ ਆਪਾਂ ਮਟੀਰੀਅਲਸ ਦਾ ਵੇਰਵਾ ਦਿੰਦੇ ਹਾਂ, ਰੇਟ ਰੁਪੀਜ਼ ਪੈਸੇ ਜਿੰਨਾ ਵੀ, ਫੋਰ ਐਗਜ਼ਾਮਪਲ ਵੀ 10 ਬਲਬਸ 100 ਵਾਟ। ਸੋ ਇੱਕ ਬਲਬ ਦਾ ਰੇਟ ਮੰਨ ਲਓ 11 ਰੁਪਏ 50 ਪੈਸੇ ਆ, 11 ਰੁਪਏ ਅੱਜ ਕੱਲ੍ਹ ਚੱਲਣਾ 99 ਪੈਸਾ ਦਾ, ਬਹੁਤ ਜਗ੍ਹਾ ਪ੍ਰਾਈਸ ਦੇਖੀ ਜਾਂਦੀ ਹੈ ਵੀ 99 ਪੈਸਾ ਲਾ ਦਿੰਦੇ ਉਹਨੂੰ, 12 ਨਹੀਂ ਕਰਦੇ। ਸੋ ਇਹਦੇ ਅਕੋਰਡਿੰਗਲੀ, ਸੋ ਕੁਆਂਟਿਟੀ ਹੋ ਗਈ 20 ਹੋ ਗਈ, ਨੋਟ ਜੇ ਰਿਮਾਰਕਸ ਕੋਈ ਦੇਣਾ ਵਾ ਵੀ ਸਪੈਸੀਫਿਕੇਸ਼ਨ ਆਫ ਕੰਪਨੀ ਦੇਣੀ ਆ, ਸਪੈਸੀਫਿਕੇਸ਼ਨ ਆਫ ਵਾਟ ਇਜ ਚੇਂਜਿਸ ਦੇਣੇ ਆ ਜਾਂ ਕੁਛ ਵੀ ਸਪੈਸੀਫਿਕੇਸ਼ਨ ਦੇਣੀ ਆ, ਉੱਥੇ ਆਪਾਂ ਰਿਮਾਰਕਸ ਦੇ ਕੇ ਦੁਕਾਨਦਾਰ ਕੋਲ ਭੇਜ ਸਕਦੇ ਹਾਂ। ਇੱਦਾਂ ਹੀ ਕੁਛ ਵੀ ਆਪਾਂ ਅਕੋਰਡਿੰਗਲੀ ਆਪਾਂ ਨੂੰ ਜੋ ਵੀ ਸਮਾਨ ਚਾਹੀਦਾ ਉਹ ਆਪਾਂ ਲਿਖ ਕੇ ਅਤੇ ਦੁਕਾਨਦਾਰ ਕੋਲ ਭੇਜ ਦਿੰਦੇ ਹਾਂ। ਸੋ ਇਹ ਪ੍ਰੈਪਰੇਸ਼ਨ ਆਫ ਲਿਸਟ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੇ ਨਾਲ ਸਾਨੂੰ ਇੱਕ ਅਨੁਮਾਨ ਰਹਿੰਦਾ ਵੀ ਸਾਡਾ ਕੀ ਸਮਾਨ ਆਇਆ, ਸਾਡੇ ਕਿੰਨੇ ਪੈਸੇ, ਅਸੀਂ ਜੇ ਤਾਂ ਨਾਲ ਦੀ ਨਾਲ ਪੇਮੈਂਟ ਤਾਂ ਠੀਕ ਹੈ, ਨਹੀਂ ਤਾਂ ਆਪਾਂ ਕਿੰਨੇ ਪੈਸੇ ਦੇ ਦਿੰਦਾ ਰਹੇ ਅਤੇ ਕਿੰਨਾ ਸਮਾਨ ਆਇਆ, ਕਿੰਨਾ ਲੱਗ ਗਿਆ, ਉਹ ਵੀ ਆਪਾਂ ਇਸ ਲਿਸਟ ਦੇ ਅਕੋਰਡਿੰਗਲੀ ਕਰ ਲੈਂਦੇ ਹਾਂ। ਲਿਸਟ ਆਫ ਮਟੀਰੀਅਲ ਬਣਾਉਣ ਦਾ ਸਭ ਤੋਂ ਵਧੀਆ ਫਾਇਦਾ ਹੈ ਕਿ ਇਹਦੇ ਵਿੱਚ ਆਪਾਂ ਨੂੰ ਲੋਸਿਸ ਹੋਣ ਦੇ ਘੱਟ ਚਾਂਸਿਸ ਹੈ, ਜੇ ਮਤਲਬ ਕੋਈ ਸਮਾਨ ਦਾ ਦੁਕਾਨਦਾਰ ਵੀ ਨਹੀਂ ਹੇਰ ਫੇਰ ਕਰ ਸਕਦਾ, ਇਹਦੇ ਨਾਲ ਤੁਹਾਡਾ ਜਿਹੜਾ ਵਰਕਰ ਹੈ ਉਹ ਵੀ ਨਹੀਂ ਹੇਰ ਫੇਰ ਕਰ ਸਕਦਾ, ਇਹ ਜਿਹੜੀ ਲਿਸਟ ਹੈ ਇਹਦੇ ਅਕੋਰਡਿੰਗਲੀ ਹੀ ਸਮਾਨ ਆਉਣਾ, ਇਹਦੇ ਅਕੋਰਡਿੰਗਲੀ ਹੀ ਲੱਗਣਾ ਹੈ। ਤੁਸੀਂ ਆਪਣੀਆਂ ਉਂਗਲੀਆਂ 'ਤੇ ਪ੍ਰੈਪਰੇਸ਼ਨ ਆਫ ਲਿਸਟ ਆਫ ਮਟੀਰੀਅਲ ਕਰਨ ਤੋਂ ਬਾਅਦ ਤੁਸੀਂ ਆਪਣੇ ਮਟੀਰੀਅਲ ਨੂੰ ਵੀ ਹਾਂ ਇੰਨਾ ਸਮਾਨ ਲੱਗ ਗਿਆ ਉਹ ਇਹਦੇ ਨਾਲ ਕੰਪੈਰੀਜ਼ਨ ਕਿਸੇ ਵੀ ਟਾਈਮ ਤੁਸੀਂ ਕਰ ਸਕਦੇ ਹਾਂ। ਇਹ ਜਿਹੜੀ ਲਿਸਟ ਆਫ ਮਟੀਰੀਅਲ ਹੈ ਇਹ ਹਮੇਸ਼ਾ ਜਿਹੜਾ ਕੰਮ ਕਰਵਾ ਰਿਹਾ ਹੈ ਉਹਨੂੰ ਹਮੇਸ਼ਾ ਪ੍ਰੋਫਿਟ ਦੇ ਵਿੱਚ ਹੀ ਰੱਖਦੀ ਹੈ ਵੀ ਅਕੋਰਡਿੰਗਲੀ ਜਿੰਨਾ ਸਮਾਨ ਆਇਆ ਉਹਨਾਂ ਲੱਗ ਗਿਆ ਕਿ ਨਹੀਂ ਲੱਗ ਗਿਆ, ਜਿਹੜਾ ਬਚ ਗਿਆ ਉਹ ਕਿੱਥੇ ਆ, ਉਹ ਬਚ ਗਿਆ ਤਾਂ ਉਹ ਤੁਸੀਂ ਵਾਪਸ ਕਰਕੇ ਆਪਣੇ ਪੈਸੇ ਦੀ ਐਡਜਸਟਮੈਂਟ ਦੁਕਾਨਦਾਰ ਦੇ ਨਾਲ ਕਰ ਸਕਦੇ ਹਾਂ। ਸੋ ਅੱਜ ਅਸੀਂ ਇਸ ਲੈਕਚਰ ਦੇ ਵਿੱਚ ਪੜ੍ਹਿਆ ਮਾਰਕੀਟ ਸਰਵੇ, ਪ੍ਰਾਈਸ ਲਿਸਟ, ਨੈੱਟ ਪ੍ਰਾਈਸ ਅਤੇ ਲਿਸਟ ਆਫ ਮਟੀਰੀਅਲ। ਫਿਰ ਉਹਦੀ ਮੈਂ ਬਰੀਫਿੰਗ ਇੱਕ ਦੇ ਦਿੰਦਾ। ਮਾਰਕੀਟ ਸਰਵੇ ਆਪਾਂ 4-5 ਸ਼ੋਪਸ ਨੂੰ, ਜਿਹੜੀਆਂ ਵੀ ਅੱਛੀਆਂ ਸ਼ੋਪਸ ਹੈ ਉਹਨਾਂ ਨੂੰ ਆਪਾਂ ਨੋਟ ਡਾਊਨ ਕਰਕੇ ਉਹਨਾਂ 'ਤੇ ਜਾ ਕੇ ਜਿਹੜੀ ਵੀ ਆਪਣੀ ਸਮਾਨ ਦੀ ਰਿਕੁਆਇਰਮੈਂਟ ਹੈ ਉਹਦੇ ਹਿਸਾਬ ਨਾਲ ਉਹਨਾਂ ਕੋਲ ਕੋਟੇਸ਼ਨ ਲੈ ਲੈਂਦੇ ਹਾਂ, ਮਟੀਰੀਅਲ ਨੂੰ ਕੰਪੇਅਰ ਕਰ ਲੈਂਦੇ ਹਾਂ ਸੇਮ ਕੰਪਨੀਜ਼ ਦਾ ਅਤੇ ਪ੍ਰਾਈਸ ਨੂੰ ਕੰਪੇਅਰ ਕਰਨਾ, ਜਿਹੜਾ ਸਾਨੂੰ ਬੈਸਟ ਪ੍ਰਾਈਸ ਦਊਗਾ ਯਾਨੀ ਕਿ ਸਸਤਾ ਪ੍ਰਾਈਸ ਦਊਗਾ ਸੇਮ ਮਟੀਰੀਅਲ ਦੇ ਲਈ ਆਪਾਂ ਉਹਨੂੰ ਡੀਲ ਦੇ ਦਿੰਦੇ ਹਾਂ। ਫਿਰ ਆ ਗਿਆ ਨੈੱਟ ਪ੍ਰਾਈਸ ਅਤੇ ਪ੍ਰਾਈਸ ਲਿਸਟ, ਉਹ ਜਿਹੜਾ ਸਮਾਨ ਆਪਾਂ ਜਿਹੜਾ ਮਟੀਰੀਅਲ ਦੀ ਉਹਨਾਂ ਨੂੰ ਲਿਸਟ ਦਿੱਤੀ ਹੈ ਅਤੇ ਉਹ ਲਿਸਟ ਦੇ ਅਕੋਰਡਿੰਗਲੀ ਆਪਾਂ ਨੂੰ ਉਹ ਪ੍ਰਾਈਸ ਦੇ ਦਿੰਦੇ ਆ, ਅਤੇ ਨੈੱਟ ਪ੍ਰਾਈਸ ਦੇ ਵਿੱਚ ਜਿੱਦਾਂ ਮੈਂ
दसिया कि वो होर कई चीज़ें इनकलूड एक्सकलूड होंदियाँ स्पैशली डिस्काउंट आ जाता सो जो प्राइस लिस्ट के उपर रेट लिखा होंगे वो तो हमेशा डिफर ही करेगा क्योंकि प्राइस लिस्ट के रेट पर डिस्काउंट मैनशनड नहीं होंगे वो डील डन होने तो बाद ही डिस्काउंट मैनशन होंगे सो वो डिस्काउंट में आ जाता फिर उस तो बाद प्रैपरेशन ऑफ लिस्ट ऑफ मटीरियल आ जाती है लिस्ट ऑफ मटीरियल की प्रैपरेशन करनी बहुत ज़्यादा जरूरी है ये आप किसी भी टाइम पॉइंट ऑफ टाइम तो किसी भी पॉइंट पर आप इनू कंपेयर कर सकते हैं भी अपना को जो समान आया वो लग गया भी बंदा जिहड़ा कर रहा ओथेंटिक है जेन्युइन है सानू लुटता नहीं रहा आप कभी भी लॉस दे विच नहीं जावांगे इस करके तो आप भी जो भी समान खरीदन जाना तो एक लिस्ट नोट डाउन जरूर करनी चाहिए क्योंकि भुलण का हमेशा चांस रहिंदा ही है सो उहदे नाल फिर बार बार गेड़े लगदे जे कोई दुकान दूर है फिर पेट्रोल का खर्चा भी जिहड़े छोटे छोटे खर्चे आपां कभी गिणते नहीं वो भी एक्चुअली अपने लॉस दे विच ही आते हैं एस्टिमेटिंग एंड कॉस्टिंग दे विच सो वो भी अपना बच जाता है सो लिस्ट ऑफ मटीरियल दे नाल आप कभी भी समान भूलते नहीं तो कभी भी आप कंपैरिजन कर सकते हैं भी अपना जो भी समान आया अकॉर्डिंगली लग गया तो आप हमेशा प्रॉफिट दे विच रहांगे सो ये अज दे लैक्चर दे की पॉइंट सीगे ते तुसी इन्हां नूं पढ़ो ते ये तुहाडे एग्जाम पॉइंट ऑफ व्यू दे नाल भी बहुत इंपोर्टेंट है थैंक यू।